सरकार मुर्दाबाद। किसान जथेबंदियों ने एकता जिंदाबाद। असी स्पैशल आए हैं जी, वैसे नहीं आए। बाबा जी बाद च पहला किसान मोदी सरकार दी असी ये ठग सरकारां दी मकान आया। पूरे राजनीतिक पार्टियां भी कह रहे हैं कल श्रोमणी अकाली दल वाले वड्डा काफला लेके चंडीगढ़ गए, की कहोगे? पार्टियां दी नीयत साफ आ जां राजनीति हो रही है? 2000 ओनली डूइंग ड्रामा, वो ड्रामा कर रहे ने। जिहड़े कल गए ने वो लीडरां दे चमचे ने, उन्हां नूं किसान ना कहो। जिहड़े किसान ने तां बैठे आ। राहुल गांधी भी जो आ रहा है ये भी एक ड्रामा है। कौम ने एकता नाल संत जरनैल सिंह दा साथ दिता हुंदा, अज धरने ना लाने पैंदे। उदों कई साडे किसान भरा इन्हां लीडरां ने गुमराह कर ले। साडे किसान भरा ये संतां नूं कई अतवादी कहन लग गए। जे संतां दा साथ दिता हुंदा अज धरने ना लाने पैंदे। इन्हां दे जुत्तियां मारो जदों ये इत्थे कितें 2022 च वोटां मंगण वास्ते आउण। भी मोदी कहड़े वाग दी मूली है, इन्हां ने ये मोदी का भी मूँह मोड़ देना। इन्हां च एड्डी ताकत है दसां नहां दी किरत करन वाले किसानां च। मोदी दी जुरत नहीं, मोदी नूं मनना पैना। सत श्री अकाल जी, तुसीं देख रहे हो पंजाबी लोक चैनल, मैं अमनदीप सिंह माझा। अज असीं खड़े आ नाभा तों भवानीगढ़ रोड ते। तुहानूं पता कि आर्डीनेंस बिलां दे विरोध च किसान यूनियन सड़कां ते ने, पूरा पंजाब सड़कां ते पूरा विरोध चल रहा। नैशनल हाईवे दे टोल प्लाजा ने, रिलायंस पंप ने, भारतीय किसान यूनियन उगराहां ने जाम करे हुए ने, पक्के धरने लाए हुए ने, पंप रुके हुए ने, टोल प्लाजा रोके हुए ने। टोल प्लाजा ते पर्ची तो बिना लोग जा रहे ने, आवाजाही जा रही आ। सो भारतीय किसान यूनियन डकाउंदा ने स्टेट हाईवे ते खड़े असी नाभा तो भवानीगढ़ रोड ते, जिथे भारतीय किसान यूनियन डकाउंदा दे आगूआं ने इत्थे धरना लाया होया। धरना चल रहा है ये 1 अक्तूबर तो, कदों तक चलना, किवें दे प्रोटेस्ट ने, किवें दे प्रदर्शन ने, करांगे गल्लबात। अज इस धरने विच बाबा सुरजीत सिंह घनुड़किया वाले भी पहुँचे ने, वह विशेष तौर पर पहुँचे ने कि असी किसानां दे नाल आ। सो उन्हां नाल भी करदे आ गल्लबात कि संघर्ष किवें दे चल रहे ने। सो बाबा जी, तुसीं अज पहुँचे हो, तुसीं जांदे जांदे वैसे पहुँचे हो जां किसानां दे नाल हो? वाहिगुरू जी का खालसा, वाहिगुरू जी की फतेह। असी स्पैशल आए हैं जी, वैसे नहीं आए। ठीक है जी। बाबा जी बाद च पहला किसान, ये साडा किसान अपना परिवार ने, असी आप भी खेती पत्ती करते हैं। सो अज असी सरकार दी मकान आए हैं इत्थे, मोदी सरकार दी असी, ये ठग सरकारां दी मकान आया। हाँ जी बाबा जी, पूरा पंजाब सड़कां ते आ, तुसीं भी समर्थन दिता किसान यूनियन दा, पूरे राजनीतिक पार्टियां भी कह रहे हैं कल श्रोमणी अकाली दल वाले वड्डा काफला लेके चंडीगढ़ गए, की कहोगे? पार्टियां दी नीयत साफ आ जां राजनीति हो रही आ? 2000 ओनली डूइंग ड्रामा, वो ड्रामा कर रहे ने। ये 2022 का टारगेट लैके चल रही ने। जिहड़ी भी पार्टी है, हर कोई कहिंदा मैनू MLA बना दो, जदों MLA बन जाते हैं ओहे जे नहीं रहिंदे, बिल्कुल बदल जाते हैं। लुट्टण ते कुट्टण ते जोर है। जिहड़ी भी पार्टी आ 2022 की तैयारी कर रही है, किसानां दा दर्द तां इन्हां नूं है, आ किसान जथेबंदियां नूं है। जिहड़े कल गए ने वो लीडरां दे चमचे ने, उन्हां नूं किसान ना कहो। जिहड़े किसान ने तां बैठे आ इत्थे, इन्हां गरीबां नूं ही किसानां दा दर्द है। गुरबाणी दा वचन है, आपण हत्थी आपणा आपे ही काज सवारी है। लीडर ते कोई सानू आस नहीं करनी चाहीदी, तां 2022 दी तैयारी करदे फिरदे ने। हाँ जी, कांग्रेस पार्टी वल्लों वड्डा प्रदर्शन किया जा रहा, कहिंदे ट्रैक्टर रैली कढ़ांगे, राहुल गांधी विशेष तौर पर पहुँचे ने, की कहोगे? पहुँचणगे 1-2 दिनों तक, की कहोगे? भी सरकारां नाल ने कि बस वैसी उपरलियां गल्लां कर रहे ने, भी आपां हवाबाजी कर दईए जी? तुहानू असीं दस्सता जी, ये ड्रामा हैगा। ठीक है जी। कैप्टन अमरिंदर सिंह ने पहला सैन क्यों करे, पहला नहीं सी पता, हुण ये ड्रामे कर रहे ने। राहुल गांधी भी जो आ रहा है ये भी एक ड्रामा हैगा। किसानां दा दर्द इन्हां गरीब किसानां नूं है, यही जानते ने। आपां जानदे आ कि किसानां दा, गरीबां दा दुख की है, ये तां लोक राजनीति कर रहे ने। बाबा जी, पंजाब दे सिख ने, पंजाब दे नौजवान ने, सब तो बड़ियां कुरबानियां ने, चाहे फौज दियां लाओ, चाहे पिछले समय तो लाओ, पर पंजाब नाल फिर भी वितकरा हो रहा, तुहानूं की लगता? संत बाबा जरनैल सिंह खालसा भिंडरां वाले, असी उस टकसाल दे नमाणे जे सेवादार हाँ। वह तो 1983 दे विच कह गए सी, जे उदों कौम ने एकता नाल संत जरनैल सिंह दा साथ दिता हुंदा, अज धरने ना लाउणे पैंदे।
ਉਦੋਂ ਕਈ ਸਾਡੇ ਕਿਸਾਨ ਭਰਾ ਇਹਨਾਂ ਲੀਡਰਾਂ ਨੇ ਗੁੰਮਰਾਹ ਕਰ ਲਏ। ਸਾਡੇ ਕਿਸਾਨ ਭਰਾ ਇਹ ਸੰਤਾਂ ਨੂੰ ਕਈ ਅੱਤਵਾਦੀ ਕਹਿਣ ਲੱਗ ਗਏ। ਜੇ ਸੰਤਾਂ ਦਾ ਸਾਥ ਦਿੱਤਾ ਹੁੰਦਾ ਅੱਜ ਧਰਨੇ ਨਾ ਲਾਉਣੇ ਪੈਂਦੇ। ਇਹ ਗਦਾਰ ਲੀਡਰਾਂ ਮਗਰ ਲੱਗ ਗਏ ਕਈ ਉਦੋਂ ਸਾਡੇ ਬੰਦੇ। ਇਸ ਕਰਕੇ ਬਾਬਾ ਜਰਨੈਲ ਸਿੰਘ ਅੱਜ ਤੋਂ 37 ਸਾਲ ਪਹਿਲਾਂ 1983 'ਚ ਕਹਿ ਗਏ ਸੀ ਵੀ ਕਿਸਾਨ ਆਪਣੀਆਂ ਫਸਲਾਂ ਦਾ ਮੁੱਲ ਆਪ ਤੈਅ ਕਰਨਗੇ, ਕਿਸੇ ਦੀ ਜ਼ਰੂਰਤ ਨਹੀਂ ਹੋਰ ਆ ਕੇ ਇੱਥੇ ਉਹ ਕਰੇ। ਇਹ ਪਹਿਲਾਂ ਹੀ ਕਹਿ ਗਏ ਸੀ ਇਹ ਕਿਸਾਨ ਮਿਹਨਤ ਕਰਦੇ ਨੇ, ਇਹਨਾਂ ਨੂੰ ਪਤਾ 100-100 ਰੁਪਈਆ ਕਿਵੇਂ ਬਣਦਾ। ਇਹ ਠਗਵਾੜੇ ਲੀਡਰਾਂ ਨੂੰ ਕੀ ਦਰਦਾ, ਇਸ ਕਰਕੇ ਇਹ ਆਪਣੀਆਂ ਫਸਲਾਂ ਦਾ ਆਪ ਮੁੱਲ ਤੈਅ ਕਰਨ। ਕਿਸਾਨ ਜੋ ਮਿੱਟੀ ਨਾਲ ਮਿੱਟੀ ਹੁੰਦੇ ਨੇ, ਇਹ ਲੋਕ ਸਿਰਫ ਰਾਜਨੀਤੀ ਕਰਦੇ ਨੇ 2022 ਲਈ। ਅਸੀਂ ਤਾਂ ਧੰਨਵਾਦ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ ਵੀ ਇਹ ਕਿਸੇ ਰਾਜਨੀਤਿਕ ਨੂੰ ਇੱਥੇ ਵੜਨ ਨਹੀਂ ਦੇ ਰਹੇ। ਇਹਨਾਂ ਦੇ ਜੁੱਤੀਆਂ ਮਾਰੋ ਜਦੋਂ ਇਹ ਇੱਥੇ ਕਿਤੇ 2022 'ਚ ਵੋਟਾਂ ਮੰਗਣ ਵਾਸਤੇ ਆਉਣ। ਸਭ ਰਲੇ ਹੋਏ ਨੇ ਇਹ ਕਿਸਾਨ ਜਥੇਬੰਦੀਆਂ, ਸੜਕਾਂ 'ਤੇ ਨੇ, ਪੂਰਾ ਪੰਜਾਬ ਸੜਕਾਂ 'ਤੇ ਆ। ਤੁਸੀਂ ਵੀ ਸਮਰਥਨ ਦਿੱਤਾ, ਹੋਰ ਜਥੇਬੰਦਕ ਜਿਹੜੀਆਂ ਵੀ ਜਥੇਬੰਦੀਆਂ ਨੇ ਉਹ ਸਮਰਥਨ ਦੇ ਰਹੀਆਂ ਨੇ, ਪਰ ਕੇਂਦਰ ਸਰਕਾਰ ਪਿੱਛੇ ਨਹੀਂ ਹਟ ਰਹੀ, ਸ਼ਾਂਤ ਆ, ਚੁੱਪ ਚਾਪ ਆ, ਕੀ ਕਹੋਗੇ? ਵੱਡੇ ਵੱਡੇ ਇੱਥੋਂ ਤੱਕ ਕਿ ਦੁਨੀਆ ਦਾ ਜੇਤੂ ਜਰਨੈਲ ਸਿਕੰਦਰ, ਰਾਜਾ ਪੋਰਸ ਪੰਜਾਬ ਦਾ ਸੀ, ਉਹਨੇ ਮੂੰਹ ਮੋੜਤਾ ਸਿਕੰਦਰ, ਦੁਨੀਆ ਦੇ ਜੇਤੂ ਜਰਨੈਲ ਦਾ ਰੱਥ ਰੋਕ ਦਿੱਤਾ। ਅੰਗਰੇਜ਼ ਇੱਥੇ ਬਾਅਦ 'ਚ ਆਏ। ਇਹ ਪੰਜਾਬੀ ਮੋਦੀ ਕਿਹੜੇ ਵਾਗ ਦੀ ਮੂਲੀ ਹੈ, ਇਹਨਾਂ ਨੇ ਇਹ ਮੋਦੀ ਦਾ ਵੀ ਮੂੰਹ ਮੋੜ ਦੇਣਾ। ਇਹਨਾਂ 'ਚ ਐਡੀ ਤਾਕਤ ਹੈ ਦਸਾਂ ਨਹਾਂ ਦੀ ਕਿਰਤ ਕਰਨ ਵਾਲੇ ਕਿਸਾਨਾਂ 'ਚ। ਮੋਦੀ ਦੀ ਜ਼ਰੂਰਤ ਨਹੀਂ, ਮੋਦੀ ਨੂੰ ਮੰਨਣਾ ਪੈਣਾ, ਅਤੇ ਨਹੀਂ ਪੰਜਾਬ 'ਚ ਵੜਨਾ ਔਖਾ ਹੋ ਜਾਊਗਾ। ਪੰਜਾਬ ਦੇ ਕਿਸਾਨ ਇਕੱਠੇ ਹੋ ਗਏ, ਸੜਕਾਂ 'ਤੇ ਆ ਗਏ, ਸਰਕਾਰ ਨੂੰ ਪਿੱਛੇ ਮੋੜ ਕੇ ਹਟਣਗੇ? ਬਿਲਕੁਲ, ਪੂਰਾ ਕਿਸਾਨਾਂ 'ਤੇ ਵਿਸ਼ਵਾਸ ਹੈ। ਦਸਾਂ ਨਹਾਂ ਦੀ ਕਿਰਤ ਕਰਨ ਵਾਲਿਆਂ ਦੀ ਜ਼ਬਾਨ 'ਚ ਅਤੇ ਇਹਨਾਂ ਦੇ ਹੱਥਾਂ 'ਚ ਐਡੀ ਤਾਕਤ ਹੈ, ਕਿਸੇ ਸਰਕਾਰ ਦੀ ਜ਼ਰੂਰਤ ਨਹੀਂ, ਇਹ ਮੋੜ ਕੇ ਹਟਣਗੇ ਪਿੱਛੇ। ਸੋ ਇਹ ਸਨ ਬਾਬਾ ਸੁਰਜੀਤ ਸਿੰਘ ਘਨੁੜਕੀ ਵਾਲੇ, ਜੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਧਰਨੇ 'ਚ ਪਹੁੰਚੇ। ਉਹਨਾਂ ਨੇ ਕਿਹਾ ਕਿ ਅਸੀਂ ਵਿਸ਼ੇਸ਼ ਤੌਰ 'ਤੇ ਪਹੁੰਚੇ ਹਾਂ, ਅਸੀਂ ਕਿਸਾਨਾਂ ਦੇ ਨਾਲ ਹਾਂ, ਕਿਸਾਨਾਂ ਦੇ ਹੱਕ 'ਚ ਖੜ੍ਹੇ ਹਾਂ, ਅਤੇ ਕਿਸਾਨਾਂ ਨਾਲ ਕੋਈ ਵੀ ਧੱਕਾ ਨਹੀਂ ਹੋਣ ਦੇਵਾਂਗੇ, ਅਤੇ ਇਹ ਬਿੱਲ ਕੇਂਦਰ ਸਰਕਾਰ ਨੂੰ ਵਾਪਸ ਲੈਣੇ ਹੀ ਪੈਣਗੇ। ਸੋ ਸਾਡੇ ਨਾਲ ਕਿਸਾਨ ਯੂਨੀਅਨ ਆਗੂ ਮੌਜੂਦ ਨੇ ਕਿਸਾਨ ਯੂਨੀਅਨ ਆਗੂ। ਹਾਂਜੀ, ਕੀ ਕਹੋਗੇ? ਤੁਹਾਡੇ ਧਰਨੇ ਲਗਾਤਾਰ ਜਾਰੀ ਨੇ, ਤੁਸੀਂ ਉਰੇ ਟੋਲ ਪਲਾਜ਼ਾ 'ਤੇ ਪ੍ਰਦਰਸ਼ਨ ਕਰਿਆ, ਇਹ ਪ੍ਰਦਰਸ਼ਨ ਕਿੰਨੇ ਦਿਨ ਤੱਕ ਚੱਲਣਾ, ਕੀ ਰਣਨੀਤੀ ਆ? ਇਹ ਕੱਲ੍ਹ ਤੋਂ ਸਾਡਾ ਧਰਨਾ ਜਾਰੀ ਹੈ। ਜਿਹੜਾ ਮੋਦੀ ਸਰਕਾਰ ਨੇ, 3 ਆਰਡੀਨੈਂਸ ਨੇ ਜਿਹੜੇ ਕਿਸਾਨਾਂ ਦੇ ਵਿਰੋਧੀ ਨੇ, ਇਹਨੂੰ ਮੁੱਖ ਰੱਖ ਕੇ ਅਸੀਂ ਆਹ ਟੂਲ ਪਲਾਜ਼ੇ 'ਤੇ ਬੈਠੇ ਹਾਂ। ਜਿਹੜੀ ਪਰਚੀ ਹੈ ਕਿਸੇ ਦੀ ਉਹ ਨਹੀਂ ਕੱਟਣ ਦੇਵਾਂਗੇ, ਅਤੇ ਜਿੰਨਾ ਚਿਰ ਇਹ ਆਰਡੀਨੈਂਸ ਵਾਪਸ ਨਹੀਂ ਹੁੰਦੇ ਉਨਾ ਚਿਰ ਅਸੀਂ ਡਟ ਕੇ ਇਹ ਧਰਨੇ ਦੇ ਉੱਤੇ ਬੈਠਾਂਗੇ, ਅਤੇ ਹਿੰਦੁਸਤਾਨ ਦੀ ਸਰਕਾਰ ਨੂੰ ਅਸੀਂ ਦੱਸਾਂਗੇ, ਸਾਰੇ ਲੋਕਾਂ ਨੂੰ ਇਕੱਠੇ ਕਰਕੇ, ਵੀ ਇਹ ਕਦੇ ਵੀ ਚੁੱਪ ਨਹੀਂ ਬੈਠਾਂਗੇ। ਤੁਸੀਂ ਬੈਠੇ ਹੋ, ਪਿਛਲੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਹੋ, ਪਰ ਸਰਕਾਰਾਂ ਚੁੱਪ ਚਾਪ ਨੇ, ਸ਼ਾਂਤ ਨੇ, ਕੀ ਕਹੋਗੇ? ਸਾਡੇ ਹੌਂਸਲੇ ਬੁਲੰਦ ਨੇ, ਕਿਉਂਕਿ ਲੋਕ ਜਦੋਂ ਪੰਜਾਬ ਦੇ ਲੜੇ ਨੇ, ਸਮੇਂ ਦੀਆਂ ਸਰਕਾਰਾਂ ਨੂੰ ਝੁਕਣਾ ਪਿਆ, ਹੁਣ ਵੀ ਅਸੀਂ ਲੋਕਾਂ ਨੂੰ ਉਹੋ ਜਿਹੇ ਢੰਗ ਨਾਲ ਤਿਆਰ ਕਰ ਰਹੇ ਹਾਂ, ਤਿਆਰ ਕਰਕੇ ਦਿੱਲੀ ਵੱਲ ਨੂੰ ਕੂਚ ਕਰਾਂਗੇ, ਦਿੱਲੀ ਨੂੰ ਘੇਰਾਂਗੇ। ਰਾਜਨੀਤਿਕ ਪਾਰਟੀਆਂ ਕਹਿ ਰਹੀਆਂ ਨੇ ਕਿ ਅਸੀਂ ਕਿਸਾਨਾਂ ਨਾਲ ਹਾਂ, ਇਹ ਆਰਡੀਨੈਂਸ ਬਿੱਲ ਪਾਸ ਨਹੀਂ ਹੋਣ ਦੇਵਾਂਗੇ, ਕਿਸਾਨਾਂ ਨਾਲ ਪੂਰੀ ਵਿਰੋਧਤਾ ਕਰੋਗੇ, ਕੀ ਕਹੋਗੇ? ਰਾਜਨੀਤਿਕ ਪਾਰਟੀਆਂ ਦੀ ਕੀ ਲੱਗਦਾ, ਕੀ ਸਿਸਟਮ ਆ, ਕੀ ਪ੍ਰਦਰਸ਼ਨ ਨੇ ਉਹਨਾਂ ਦੇ? ਰਾਜਨੀਤਿਕ ਪਾਰਟੀਆਂ ਆਪਦਾ 2022 ਦੇਖ ਰਹੀਆਂ ਨੇ, ਸਿਰਫ ਉਹ ਡਰਾਮਾ ਕਰ ਰਹੀਆਂ ਨੇ, ਕਿਸਾਨਾਂ ਨੂੰ ਗਬਰਾਹ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਅਤੇ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਦੋਸ਼ੀ ਨੇ ਸਰਕਾਰਾਂ। ਕਿਸਾਨ ਆਗੂਆਂ ਦਾ ਕਹਿਣਾ ਕਿ ਰਾਜਨੀਤੀ ਹੋ ਰਹੀ ਆ, ਰਾਜਨੀਤਿਕ ਪਾਰਟੀਆਂ ਰਾਜਨੀਤੀ ਤੋਂ ਸਿਵਾਏ ਕੁਛ ਨਹੀਂ ਕਰ ਰਹੀਆਂ, ਉਹ ਆਪਦੀ ਇਲੈਕਸ਼ਨ ਦੇਖਦੀਆਂ ਨੇ, 2022 ਨੂੰ ਦੇਖਦੀਆਂ ਨੇ। ਸਾਡੇ ਨਾਲ ਕਿਸਾਨ ਯੂਨੀਅਨ ਆਗੂ ਮੌਜੂਦ ਨੇ, ਕੀ ਕਹੋਗੇ? ਪ੍ਰਦਰਸ਼ਨ ਤੁਹਾਡੇ ਚੱਲ ਰਹੇ ਨੇ, ਸਰਕਾਰਾਂ ਪਿੱਛੇ ਨਹੀਂ ਹਟ ਰਹੀਆਂ, ਕਿੰਨੇ ਸਮੇਂ ਤੱਕ ਚੱਲੂਗਾ, ਕਦੋਂ ਤੱਕ ਚੱਲਣਗੇ? ਜਿਹੜੇ ਮੋਦੀ ਕਿਸਾਨ ਵਿਰੋਧੀ ਬਿੱਲ ਲੈ ਕੇ ਆਇਆ, ਇਹ ਕੋਈ ਨਵੇਂ ਬਿੱਲ ਨਹੀਂ ਲੈ ਕੇ ਆਇਆ। ਇਹ 1984 ਦੇ ਵਿੱਚ ਜਿਹੜੀ ਵਿਸ਼ਵ ਵਪਾਰ ਸੰਸਥਾ ਸੀ, ਜਾਂ ਜਿਹਨੂੰ ਕਿਸਾਨ ਜਥੇਬੰਦੀਆਂ ਕਹਿੰਦੀਆਂ ਸੀ, ਵੀ ਡਾਂਕਲ ਸਮਝੌਤਾ ਹੈ ਅਤੇ WTO ਸਮਝੌਤਾ ਹੈ, ਇਹ ਉਹੀ ਸਮਝੌਤਾ ਹੈ ਜਿਹੜਾ 1984 ਦੇ ਵਿੱਚ ਜਿਹਦਾ ਖਰੜਾ ਤਿਆਰ ਹੋਇਆ ਸੀ, ਅਤੇ ਬਾਹਰਲੇ ਦੇਸ਼ਾਂ ਦੇ ਜਥੇਬੰਦੀਆਂ ਨੇ ਇਹ ਖਰੜਾ ਤਿਆਰ ਕਰਕੇ ਹਿੰਦੁਸਤਾਨ ਦੇ ਵਿੱਚ ਲਾਗੂ ਕਰਨ ਵਾਸਤੇ ਹੋਇਆ ਸੀ, ਅਤੇ ਉਹ ਬਿੱਲ ਨੂੰ ਅਮਲੀ ਰੂਪ ਦੇਣ ਵਾਸਤੇ ਹੁਣ ਦਿੱਲੀ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ ਜਿਹੜੇ 3 ਬਿੱਲ ਪਾਸ ਕਰਤੇ, ਅਤੇ 2020 ਜਿਹੜਾ ਸੋਧ ਬਿੱਲ ਹੈ ਇਹਨੂੰ ਪਾਸ ਕਰਤਾ, ਇਹਦੇ ਖਿਲਾਫ਼ ਪੰਜਾਬ ਦੀਆਂ 31 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਸੰਘਰਸ਼ ਕਰ ਰਹੀਆਂ ਨੇ ਲਗਾਤਾਰ। ਜਿਹੜੇ ਅੰਬਾਨੀ ਦੇ, ਅਡਾਨੀ ਦੇ ਜਾਂ ਰਿਲਾਇੰਸ ਵਾਲਿਆਂ ਦੇ ਜਿਹੜੇ ਕਾਰੋਬਾਰ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਧਰਨੇ ਲਾਏ ਨੇ, ਉਹਨਾਂ ਦਾ ਜਿਹੜਾ ਕਾਰੋਬਾਰ ਹੈ ਠੱਪ ਕਰ ਰੱਖਿਆ। ਜਿੰਨਾ ਚਿਰ ਇਹ ਸਾਡੇ ਆਰਡੀਨੈਂਸ ਨੇ 3 ਵਾਪਸ ਨਹੀਂ ਹੁੰਦੇ, ਉਹਨਾਂ ਚਿਰ ਪੰਜਾਬ ਦੀਆਂ ਜਿਹੜੀਆਂ 31 ਜਥੇਬੰਦੀਆਂ ਨੇ ਇਹ ਆਪਦਾ ਜਿਹੜਾ ਸੰਘਰਸ਼ ਜਾਰੀ ਰੱਖਣੀਆਂ।
ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਹੁਣ ਇਕੱਠੀਆਂ ਚੱਲ ਰਹੀਆਂ ਨੇ ਜਥੇਬੰਦੀਆਂ? ਹਾਂ, ਪੰਜਾਬ ਦੀਆਂ ਜਿਹੜੀਆਂ 31 ਜਥੇਬੰਦੀਆਂ ਨੇ ਇਕੱਠੀਆਂ ਚੱਲ ਰਹੀਆਂ ਨੇ, ਪਰ ਜਿਹੜਾ ਘੋਲ ਦੀ ਜਿਹੜੀ ਰੂਪਰੇਖਾ ਹੈ, ਇਹਨਾਂ ਦੀ ਵੱਖ ਵੱਖ ਥਾਵਾਂ 'ਤੇ ਵੱਖ ਵੱਖ ਜਥੇਬੰਦੀਆਂ ਦੀਆਂ ਜਿਹੜੀਆਂ ਡਿਊਟੀਆਂ ਲਾਤੀਆਂ, ਜਿਵੇਂ ਸਾਨੂੰ ਟੋਲ ਪਲਾਜ਼ਾ ਮਾਝੀ ਸੰਭਾਤਾ, ਜਾਂ ਆਪਣਾ ਅਗਰਾਹਾਂ ਨੂੰ ਬਾਲਦ ਕਲਾਂ ਦਾ ਰਿਲਾਇੰਸ ਪੰਪ ਸੰਭਾਤਾ, ਅਤੇ ਜਾਂ ਕਾਲੇਚਾਲ ਦਾ ਜਿਹੜਾ ਟੋਲ ਪਲਾਜ਼ਾ ਹੈ, ਐਂ ਵੱਖ ਵੱਖ ਜਥੇਬੰਦੀਆਂ ਨੇ ਵੱਖ ਵੱਖ ਥਾਵਾਂ 'ਤੇ ਡਿਊਟੀਆਂ ਲਾਤੀਆਂ, ਕਿਸੇ ਦੀ ਰੇਲ ਦੀ ਲਾਈਨ 'ਤੇ ਲਾਤੀ, ਕਿਸੇ ਦੀ ਮੌਲ 'ਤੇ ਲਾਤੀ, ਕਿਸੇ ਦੀ ਸਟੋਰਾਂ 'ਤੇ ਲਾਤੀ। ਜਿਹੜਾ ਸਾਡਾ ਇੱਕ ਹੈ, ਇਹ ਬਹੁਤ ਵੱਡੀ ਪੱਧਰ 'ਤੇ ਬਹੁਤ ਚਿਰਾਂ ਬਾਅਦ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਕਿਸਾਨ ਯੂਨੀਅਨ ਆਗੂਆਂ ਦਾ ਕਹਿਣਾ ਕਿ 31 ਜਥੇਬੰਦੀਆਂ ਨੇ, 31 ਜਥੇਬੰਦੀਆਂ ਬਿਲਕੁਲ ਇਕੱਠੀਆਂ ਨੇ ਅਤੇ ਇੱਕ ਸੰਘਰਸ਼ ਕਰ ਰਹੀਆਂ ਨੇ ਇਕੱਠੇ। ਇੱਕ ਫਰਕ ਇਹ ਆ ਵੀ ਕੋਈ ਨੈਸ਼ਨਲ ਹਾਈਵੇ ਦੇ ਟੋਲ ਪਲਾਜ਼ਾ 'ਤੇ ਬੈਠੇ ਨੇ, ਕੋਈ ਸਟੇਟ ਹਾਈਵੇ 'ਤੇ, ਅਤੇ ਕੋਈ ਰੇਲਾਂ ਰੋਕ ਰਹੇ ਨੇ, ਪਰ ਜਥੇਬੰਦੀਆਂ ਇਕੱਠੀਆਂ ਨੇ। ਸਾਡੇ ਨਾਲ ਮਹਿੰਦਰ ਸਿੰਘ ਮਾਝੀ ਜੀ ਮੌਜੂਦ ਨੇ, ਕਿਸਾਨ ਆਗੂ, ਕਰਦੇ ਹਾਂ ਗੱਲਬਾਤ। ਕੀ ਕਹੋ ਜੀ, ਤੁਹਾਡਾ ਪ੍ਰਦਰਸ਼ਨ ਚੱਲ ਰਿਹਾ, ਸਰਕਾਰਾਂ ਪਿੱਛੇ ਨਹੀਂ ਹਟ ਰਹੀਆਂ, ਕੀ ਲੱਗਦਾ ਤੁਹਾਨੂੰ? ਸਰਕਾਰਾਂ ਦਾ ਮੂੰਹ ਮੋੜ ਕੇ ਹਟਾਂਗੇ ਜੀ ਅਸੀਂ? ਮੈਂ ਕਿਸਾਨ ਦਾ ਪੁੱਤ ਹਾਂ, ਪਹਿਲੀ 'ਚ ਸਾਡੀ ਕਿਸਾਨੀ, ਸਾਡਾ ਖੇਤੀਬਾੜੀ ਦਾ ਜਿਹੜਾ ਧੰਦਾ ਹੈ, ਪਹਿਲੀ 'ਚ ਸਾਨੂੰ ਸਾਡਾ ਖੇਤੀ ਦਾ ਧੰਦਾ ਹੈ। ਇਹ ਸਰਕਾਰਾਂ ਨੇ ਜਿਹੜੀਆਂ ਸੈਂਟਰ ਸਰਕਾਰ ਹੈ, ਇਹ ਰਲ ਮਿਲ ਕੇ ਘਾਣ ਕਰ ਰਹੀ ਹੈ ਇਹ ਪਬਲਿਕ ਦਾ, ਵਿੱਚ ਮਜ਼ਦੂਰਾਂ ਦਾ, ਆਪਣਾ ਕਿਸਾਨਾਂ ਦਾ। ਇਹਨਾਂ ਨੇ ਕੋਈ ਛੱਡੀ ਨਾ, ਕੋਈ ਵਪਾਰੀ ਨਾ ਕੋਈ ਛਪਾਰੀ, ਕੋਈ ਨਹੀਂ ਛੱਡਿਆ ਇਹਨਾਂ ਨੇ, ਸਭ ਝੰਜੋੜ 'ਤੇ ਇਹਨਾਂ ਨੇ। ਅੱਜ ਸਭ ਦੁਖੀ ਨੇ ਮੋਦੀ ਤੋਂ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਨੇ ਅਸੀਂ ਕਿਸਾਨਾਂ ਨਾਲ ਹਾਂ, ਪਰ ਸਭ ਤੋਂ ਪਹਿਲਾਂ ਗੱਲ ਇਹ ਹੁੰਦੀ ਹੈ ਕਿ ਸਾਈਨ ਉਹਨਾਂ ਨੇ ਕਰੇ ਨੇ, ਕੀ ਕਹੋਗੇ? ਇਹਦੇ ਬਾਰੇ ਤਾਂ ਦੇਖੋ ਜੀ, ਜਦ ਅੱਜ ਆਪਣੇ ਨਾਲ ਵੀ ਖੜੇ ਨੇ, ਉਹ ਨਾਲ ਤੁਰ ਰਹੇ ਨੇ, ਅਤੇ ਬਾਕੀ ਉਹਨਾਂ ਦੀ ਹੋ ਸਕਦੀ ਹੈ ਕੋਈ ਮਜਬੂਰੀ ਹੋਵੇ, ਠੀਕ ਹੈ ਨਾ, ਇਹਦੇ ਬਾਰੇ ਉਹਨਾਂ ਨੂੰ ਇਹ ਜਾਣਦੇ ਨੇ, ਉਹਨਾਂ ਨੂੰ ਇਹ ਪਤਾ ਇਹਦੇ ਬਾਰੇ, ਤਾਂ ਆਪਾਂ ਨੂੰ ਉਹਨਾਂ ਬਾਰੇ ਕੋਈ ਪਤਾ ਨਹੀਂ ਹੈਗਾ। ਵੈਸੇ ਪੰਜਾਬ ਦੇ ਕਿਸਾਨ ਸਭ ਤੋਂ ਵੱਡੇ ਨੇ, ਪੰਜਾਬ ਕਿਸਾਨਾਂ ਦੇ ਸਿਰ 'ਤੇ ਚੱਲਦਾ, ਤੁਹਾਨੂੰ ਵੀ ਪਤਾ, ਪਰ ਮਜਬੂਰੀ, ਤੁਸੀਂ ਕਿਹਾ ਵੀ ਮਜਬੂਰੀ ਹੋਊਗੀ, ਕੀ ਹੋਊ, ਪਰ ਸਰਕਾਰਾਂ ਨੂੰ ਚਾਹੀਦਾ ਵੀ ਐਵੇਂ ਦੀਆਂ ਮਜਬੂਰੀਆਂ ਕਰਕੇ ਕਿਸਾਨ ਖਤਮ ਹੋਣ? ਉਹ ਆਪਦੀਆਂ ਰੋਟੀਆਂ ਸੇਕ ਰਹੇ ਨੇ, ਹਰ ਇੱਕ ਆਪਦੇ ਉਸ ਨੂੰ ਫਿਰਦਾ ਜੀ। ਵੈਸੇ ਇਹਨਾਂ ਨੇ ਜਾਣੀ ਕਿ ਸਰਕਾਰਾਂ ਨੇ ਜੋ ਘਾਣ ਕੀਤਾ, ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੇ ਘਾਣ ਕੀਤਾ ਕਿਸਾਨੀ ਦਾ। ਜੇ ਕਿਸਾਨ ਅੱਜ ਖਤਮ ਹੈ ਤਾਂ ਸਭ ਕੁਛ ਖਤਮ ਹੈ, ਇੱਥੇ ਸਾਰੇ ਕਿਸੇ ਦਾ ਬੇੜਾ ਤਬਾਹ ਹੈ। ਅੱਜ ਇਹਨਾਂ ਨੇ ਦੁਖੀ ਕਰਤੇ, ਅਸੀਂ ਜਿੰਨਾ 15 ਸਾਲਾਂ ਦੇ ਵਿੱਚ ਗਰੀਬ ਹੋਇਆ ਜਿੰਨਾ ਕਿਸਾਨ, ਉਨਾ ਪਹਿਲਾਂ ਕਿਤੇ ਗਰੀਬ ਨਹੀਂ ਤੇ ਹੋਇਆ। ਹੁਣ ਹਰ ਇੱਕ ਭੁੱਖਾ ਤੇ ਹੈ, ਮਰਦਾ ਹੈ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ ਹੈ। ਛੋਟੇ ਨੇ ਜਿਹੜੇ ਵਿਚਾਰੇ, ਉਹ ਤਾਂ ਮਰੀ ਪਏ ਨੇ। ਦੂਜੇ ਨੰਬਰ 'ਤੇ ਜਿਹੜਾ ਇਹਨਾਂ ਨੇ ਧੰਦਾ ਸਾਡਾ ਆਪਣਾ ਆੜਤੀਆਂ ਨਾਲੋਂ ਤੋੜਿਆ, ਅੱਜ ਸਾਨੂੰ 2-4 ਲੱਖ ਦੀ ਲੋੜ ਪੈ ਗਈ। ਸਾਨੂੰ ਕੀ ਸਰਕਾਰ ਸਾਨੂੰ ਦੇ ਦੂਗੀ? ਦਿੰਦੇ ਦਿੰਦੇ ਵੀ 8 ਦਿਨ ਲਿਖਾ ਦੇਣਗੇ ਸਾਨੂੰ, ਆਹ ਕੇਸ ਕਰੋ ਜੀ, ਆਹ ਫਲਾਣਾ ਡਾਕੂਮੈਂਟ ਲਿਆਓ ਜੀ। ਕਿਸਾਨ ਆਪਣਾ ਆੜਤੀ ਤਾਂ ਅਸੀਂ ਜਲਦੀ ਜਾਂਦੀ ਚੱਕ ਲੈਂਦੇ ਹਾਂ, ਫੋਨ ਕਰਦੇ ਨੇ, ਆਖਰ ਆੜਤੀਆ ਵੀ ਕਹਿੰਦਾ ਆ ਜਾ ਭਾਈ, ਲੈ ਜਾ, ਤਿਆਰ ਹੈ ਤੇਰੇ ਵਾਸਤੇ ਰਕਮ। ਉਹ ਸਾਰੀ ਕੁਛ ਉਹ ਸਾਡੇ ਖਤਮ ਹੋ ਗਏ, ਠੀਕ ਹੈ ਨਾ। ਤੁਸੀਂ ਦਿਨ ਰਾਤ ਡਟੇ ਹੋਏ ਉਰੇ, ਕਦੋਂ ਤੱਕ ਚੱਲਣਾ ਇਹ ਧਰਨਾ, ਕਦੋਂ ਤੱਕ ਚੱਲਣਗੇ ਪ੍ਰਦਰਸ਼ਨ? ਇਹ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਜੀ, ਉਨਾ ਚਿਰ ਅਸੀਂ ਜਾਣੀ ਕਿ ਡਟ ਕੇ ਪੂਰੇ ਪਹਿਰਾ ਦੇਵਾਂਗੇ ਆਪਦੀ ਟੀਮ ਨਾਲ। ਸੋ ਕਿਸਾਨ ਆਗੂਆਂ ਦਾ ਕਹਿਣਾ ਕਿ ਇਹ ਧਰਨੇ ਪ੍ਰਦਰਸ਼ਨ ਐਵੇਂ ਹੀ ਚੱਲਦੇ ਰਹਿਣਗੇ ਜਿੰਨਾ ਟਾਈਮ ਆਰਡੀਨੈਂਸ ਬਿੱਲ ਰੱਦ ਨਹੀਂ ਹੁੰਦੇ। ਸੋ ਸਾਡੇ ਨਾਲ ਬਾਬਾ ਜੀ ਗੱਲ ਕਰਨ ਨੂੰ, ਬਾਬਾ ਜੀ ਕੀ ਸਰਕਾਰ ਨੂੰ ਸੁਝਾਅ ਦੇਵੋਗੇ, ਕੇਂਦਰ ਸਰਕਾਰ ਨੂੰ ਕੀ ਕਹੋਗੇ? ਕੇਂਦਰ ਸਰਕਾਰ ਨੂੰ ਕਹਾਂਗੇ ਸੁਧਰ ਜਾ। ਇਹ ਪੰਜਾਬੀ ਉਹ ਨੇ, ਵੱਡੀ ਵੱਡੀਆਂ ਹਕੂਮਤਾਂ ਦੀਆਂ ਜੜ੍ਹਾਂ ਪੱਟੀਆਂ ਇਹਨਾਂ ਨੇ, ਅਹਿਮਦ ਸ਼ਾਹ ਅਬਦਾਲੀ ਵਰਗੇ ਰੋਲ 'ਤੇ, ਤੂੰ ਕਿਹੜੇ ਵਾਗ ਦੀ ਗੁਲੀਆਂ? ਠੀਕ ਹੈ ਜੀ, ਹਾਂ ਇਹ ਕਹਾਂਗੇ ਅਸੀਂ ਤਾਂ। ਇਹ ਨਾ ਹੋਵੇ ਕੱਲ੍ਹ ਨੂੰ ਖੂਨ ਦੇ ਹੰਝੂ ਰੋਣੇ ਪੈਣ। ਸੋ ਬਾਬਾ ਸੁਰਜੀਤ ਸਿੰਘ ਘੁਣੜਕੀ ਵਾਲਿਆਂ ਦਾ ਵੀ ਕਹਿਣਾ ਇਹੀ ਆ ਕਿ ਸਰਕਾਰਾਂ ਨੂੰ ਵਾਪਸ ਬਿੱਲ ਲੈਣੇ ਪੈਣਗੇ, ਨਹੀਂ ਤਾਂ ਪੰਜਾਬ ਦੇ ਕਿਸਾਨ ਨੇ ਇਹ ਕਿਸੇ ਵੀ ਹੱਦ ਤੱਕ ਪਹੁੰਚ ਸਕਦੇ ਨੇ। ਸੋ ਸਾਡੇ ਨਾਲ ਕਰਨੈਲ ਸਿੰਘ ਕਿਸਾਨ ਆਗੂ ਮੌਜੂਦ ਨੇ। ਕਰਨੈਲ ਸਿੰਘ ਜੀ ਕੀ ਕਹੋਗੇ? ਸਿਸਟਮ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਤੀ ਆਰਡੀਨੈਂਸ ਬਿੱਲਾਂ ਦੇ ਵਿਰੋਧ 'ਚ ਪੂਰੇ ਕਿਸਾਨ ਸੜਕਾਂ 'ਤੇ ਨੇ, ਪੂਰੇ ਸੰਘਰਸ਼ ਹੋ ਰਹੇ ਨੇ, ਕੀ ਕਹੋਗੇ? ਅਸੀਂ ਤਾਂ ਇਹੀ ਕਹਾਂਗੇ ਜੀ, ਕਿਸਾਨਾਂ ਨਾਲਾਂ ਸੀ, ਜਿਵੇਂ ਪਹਿਲਾਂ ਇਹ 10-15 ਸਾਲ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਸੀ ਜਿਹੜਾ ਹੁਣ ਕਰਿਆ ਕਿਸਾਨਾਂ ਨੇ। ਜਿਹੜਾ ਤੁਸੀਂ ਕਹਿੰਦੇ ਰਹੋ ਲਾਓ ਫਲਾਣਾ ਹੂਆ, ਇਹ ਤਾਂ ਸਭ ਆਪਦੇ ਆਪਦੀਆਂ ਰੋਟੀਆਂ ਸੇਕ ਰਹੇ ਨੇ, ਕਿਸੇ ਤੱਕ ਕੋਈ ਮਤਲਬ ਨਹੀਂ ਹੈਗਾ ਕਿਸੇ ਨੂੰ। ਅਸੀਂ ਕਿਸਾਨਾਂ ਦੇ ਨਾਲਾਂ, ਕਿਸਾਨਾਂ ਦੇ ਪੁੱਤਾਂ, ਜੇ ਦਿੱਲੀ ਤੱਕ ਵੀ ਜਾਣਾ ਪਿਆ ਉਰੇ ਨਹੀਂ, ਨਾਲੇ ਦਿੱਲੀ ਤੱਕ ਵੀ ਨਾਲ ਜਾਵਾਂਗੇ ਅਸੀਂ ਕਿਸਾਨਾਂ ਦੇ। ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਸੀ ਗੱਠਜੋੜ ਤੋੜਤਾ ਸੀ, ਕੁਰਸੀਆਂ ਨੂੰ ਲੱਤਾਂ ਮਾਰੀਆਂ, ਕੁਰਸੀਆਂ ਛੱਡਤੀਆਂ, ਕਿਸਾਨਾਂ ਨਾਲ ਆ ਸਾਡਾ ਸਟੈਂਡ, ਕੀ ਕਹੋਗੇ? ਉਹ ਤਾਂ ਕੁਛ ਵੀ ਕਹਿ ਲਓ, ਪਖੰਡ ਕਰਾ ਲਓ ਚਾਹੇ ਜੀ, ਭੂੰਦੜ ਨੂੰ ਲੈ ਜਾਓ ਚਾਹੇ ਫੜ ਕੇ ਸਿਮਰਤ ਕੌਰ ਨੂੰ ਲੈ ਜਾਓ, ਪਖੰਡ ਮੈਂ ਕਰ ਦਿੰਦਾ ਉਹਦਾ। ਬਾਕੀ ਤਾਂ ਡਾਂਗੇ ਮਾਰੋ, ਉਹਨਾਂ ਨੂੰ ਪਖੰਡ ਕਰ ਦਿਓ, ਛੱਡ ਦਿਓ ਜੀ, ਇਹ ਕੀ ਗੱਲ ਹੈ ਜੀ, ਇਹਦਾ ਰਾਜਨੀਤੀਆਂ ਨੇ ਜੀ। ਰਾਹੁਲ ਗਾਂਧੀ ਇੱਥੇ ਆ ਰਹੇ ਨੇ, ਉਹ ਵੀ ਪਖੰਡ ਆ? ਉਹ ਵੀ ਪਖੰਡ ਆ, ਸਾਰੇ ਪਖੰਡ ਆ ਜੀ। ਕਿਸਾਨਾਂ ਨਾਲ ਤਾਂ ਕੋਈ ਨਹੀਂ ਖੜਿਆ, ਤਾਂ ਵੋਟਾਂ ਲੈਣ ਆਉਣਗੇ ਜੀ, ਸਾਰਾ ਪਖੰਡ ਹੈ ਜੀ ਇਹ ਤਾਂ।
ਸੋ ਕਿਸਾਨ ਆਗੂਆਂ ਦਾ ਕਹਿਣਾ ਕਿ ਜਥੇਬੰਦੀਆਂ ਸਰਕਾਰਾਂ ਰੈਲੀਆਂ ਕੱਢ ਰਹੀਆਂ ਨੇ, ਕੋਈ ਟਰੈਕਟਰਾਂ 'ਤੇ ਕੱਢ ਰਿਹਾ, ਕੋਈ ਮੋਟਰਸਾਈਕਲਾਂ 'ਤੇ ਕੱਢ ਰਿਹਾ, ਕੋਈ ਚੰਡੀਗੜ੍ਹ ਜਾ ਰਹੇ ਨੇ, ਕਿ ਨਿਰਾ ਪਖੰਡ ਕਰ ਰਹੇ ਨੇ। ਸਰਕਾਰਾਂ ਦਾ ਪਖੰਡਾ, ਰਾਜਨੀਤਿਕ ਪਾਰਟੀਆਂ ਦਾ ਪਖੰਡਾ, ਪਰ ਕਿਸਾਨ ਇੱਕ ਨੇ, ਕਿਸਾਨ ਜਥੇਬੰਦੀਆਂ ਇੱਕ ਨੇ। ਸੋ ਇਹ ਇਕੱਠੀਆਂ ਲੜਨਗੀਆਂ ਅਤੇ ਖੇਤੀ ਆਰਡੀਨੈਂਸ ਬਿੱਲਾਂ ਨੂੰ ਰੱਦ ਕਰਾ ਕੇ ਹੀ ਹਟਣਗੇ। ਭਵਾਨੀਗੜ੍ਹ ਤੋਂ ਅਮਨਦੀਪ ਸਿੰਘ ਮਾਝਾ, ਪੰਜਾਬੀ ਲੋਕ ਚੈਨਲ।